कदों तो तुसी जिहड़ा है पक्की सारी वाला काम कर रहे हो? वीर जी मैनू काम तो यह 15 साल हो गया करदी नूं, मतलब पहला दिहाड़ी दूड़ी कीती सीगी, मतलब दिहाड़ी दूड़ियां विच माड़ा मोटा भी काम कुम माड़ा मोटा सिख लिया सीगा, जिवें मिस्त्री हुंदे आ भी कई बार एक मिस्त्री सीगा बंटी नाम उहदा भी अज मैं धन्नवाद करदी आ भी पहली बार वह जिवें 1 बजे असीं रोटी खाण लगे वह कहना भी तू चट ला के रखी सिमट कंधे, मैं कहा वीरे मैं तो कदे मगा करंडी चक्की भी नहीं तो मैं लाऊंगा किवें, वो कहिंदा जिवें मर्जी होवे लेकिन तू मैनू कंध, मैं जे खराब होगी तू दिहाड़ी कट लूगा, कहिंदा दिहाड़ी नहीं कट दे, मैं वह जिवें लगी हुई लाण मैनू जिवें लाण आई आ जिवें मर्जी हुंदी सुंदी मैं लाती, मुड़ के उहने आके सही करता वह दिन दी मैं करंडी चक्की, फिर मैं कहा भी यह तो कोई इन्ना कोई कहीए जिवें भी औखा एक बार लगता आपां जे कोई भी काम करांगे आपां तो एक बार तो औखा लगता ही है भी ये तो कोई इन्नी मुश्किल भी नहीं हैगी है तो इन्ना सौखा भी नहीं हैगा, तो मैं उस दिन की करंडी चक्की तो 1 साल दिहाड़ी की है, उस तो बाद मैं ठेकेदारी कर लगे 13-14 साल हो गया जी मैं ठेकेदारी कर दी। हाँ जी हाँ काम चल रहा ठीक हूँ, मेरा 3 जगह काम चल रहा है, एक तो अपने आ किले को चल रहा तुम हूँ है तो एक अपने दाणा मंडी चलता एक पुखराज सिलमे को काम चल रहा इस टाइम उन्होंने फिर हम आप भी काम करते हो या सिर्फ इंस्ट्रक्शन देख रहे ही है? नहीं नहीं मैं खुद भी काम कर दिया कोई जरूरी नहीं, मैं देख के भी गेड़ा भी कढ़ के आनी हाँ मुंडा भी रखे है नाल भी उन्होंने भी दूजे काम से भेज दिया मैं आप खुद नाल काम कर दी हाँ। ਕਿਹੜੇ ਕਾਰਨ ਸੀ ਜਦੋਂ ਦਿਹਾੜੀ ਆਉਣਾ ਪਿਆ ਫਿਰ ਲੱਗਿਆ ਵੀ ਮਨ ਦੇ ਵਿੱਚ ਜਦੋਂ ਤੁਸੀਂ ਤੁਹਾਨੂੰ ਮਿਸਤਰੀ ਨੇ ਵੀ ਕਿਹਾ ਵੀ ਕਰੋ ਫਿਰ ਲੱਗਿਆ ਵੀ ਮਨ ਨੂੰ ਵੀ ਹੁਣ ਇਹ ਮੈਨੂੰ ਕੰਮ ਫੜ ਹੀ ਲੈਣਾ ਚਾਹੀਦਾ ਮੈਨੂੰ ਵੀ ਇਹ ਕੰਮ ਦੇ ਵਿੱਚ ਆ ਜਾਣਾ ਚਾਹੀਦਾ? ਵੀਰ ਜੀ ਦੇਖੋ ਜਵਾਕ ਸੀਗੇ ਛੋਟੇ ਕੋਈ ਘਰ ਵਾਲੇ ਦਾ ਮੇਰੇ ਨਾਲ ਕੋਈ ਸਾਥ ਨਹੀਂ ਸੀਗਾ ਕੋਈ ਭੈਣ ਭਰਾਵਾਂ ਦਾ ਵੀ ਸਾਥ ਨਹੀਂ ਸੀਗਾ, ਜੇ ਅੱਜ ਤੁਹਾਨੂੰ ਵੀ ਪਤਾ ਵੀ ਜੇ 2 ਪੈਸੇ ਹੋਣਗੇ ਤਾਂ ਨਾਲ ਸਾਰੇ ਖੜਨਗੇ, ਜੇ ਆਪਣੇ ਕੋਲ ਟਾਈਮ ਦੇ ਕੇ ਕਰਾ ਰੋਟੀ ਵੀ ਨਾ ਹੋਵੇ ਤਾਂ ਕੋਈ ਵੀ ਨਹੀਂ ਖੜਦਾ ਨਾਲ ਹੈ, ਜੇ ਕਹਿ ਕਰਾ ਨੇ ਆਪਾਂ ਉਧਾਰਾ ਵੀ ਲੈਣ ਜਾਵਾਂਗੇ ਕਿਸੇ ਦੇ ਉਹਨੂੰ ਵੀ ਐਂ ਆ ਵੀ ਆਹ ਕੰਮ ਕਰਦਾ ਹੈ फिर अपनों उधारा मिलूगा नहीं सो भी नहीं दिंदा अगला, तो इस हालात में मैं मुड़ के पहला पिंडा विच काम करती सी झाड़ू पोचे लाउंदी सीगी गोया कूड़ा करती सीगी, लेकिन वह 200-250 रुपया दिंदा सी ते हुण मैं बच्चे भी पढ़ाउणे सीगे महंगाई बहुत सीगी, इस करके जिवें औरतां दिहाड़ी दूड़ी जांदियां सी मिस्त्रियां नाल जिवें एक दिन पिंड दी औरत देख के बोली भी तू चलना, मैं कहा भी मैं तो कदे इहजा काम कीते नहीं मैनूं तां पता ही नहीं भी मिस्त्री जे कोई गज गरमाला मंगो मैनूं इहजा कोई पता नहीं नॉलेज ही नहीं मैंने इस काम की, वह कहिंदी चल भी एक बार मैं गई तो ऐं लग्या मैनू बहुत औखा लग्या घबराहट भी हुई भी की करूँ ऐं रस्ते विच ही सोचती गई, फिर उस दिन का दिन भी 1 साल दिहाड़ी करी, उस दिन वह मिस्त्री ने मैनू देख के बोलिया भी करंडी चक तो ला, लेकिन मैं उस दिन का दिन बस मुड़ के छोटे मोटे भी ठेके लैन लगी सी, तो अज मैं कह करा जो हर बिल्डिंग कोठियाँ शोरूम हर चीज़ बनाने हाँ हर चीज़ किन्ना पढ़े हो अनपढ़ हैगी जी मैं ਪੜੋਂ ਤੇ ਹਿਸਾਬ ਤਾਂ ਹੁਣ ਸਾਰਾ ਲਾ ਲੈਨੇ ਹੋ ਵੀ ਇੰਨੇ ਸਕੁਅਰ ਫੁੱਟ ਦੇ ਵਿੱਚ ਇੰਨਾ ਇੰਨਾ ਕੁਝ ਬਣ ਜਾਊਗਾ? ਹਾਂਜੀ ਇਸ ਦਾ ਹਿਸਾਬ ਸਭ ਲਾ ਲੈਨੇ ਆ ਜਿਵੇਂ ਲਿਖਾਈ ਪੜ੍ਹਾਈ ਹੈਗੀ ਹੈ, ਉਹ ਬੇਟਾ ਹੈਗਾ 6 ਸਾਲ ਦਾ ਸੀਗਾ ਬੇਟਾ 6ਵੀਂ ਵਿੱਚ ਪੜ੍ਹਦਾ ਸੀਗਾ ਠੀਕ ਹੈ, ਉਦੋਂ ਦਾ ਉਹਨੂੰ ਇਸ ਕੰਮ ਵਿੱਚ ਵੀ ਜਿਵੇਂ ਲੇਬਰ ਦੀ ਦਿਹਾੜੀ ਲਿਖਣੀ ਜਿਵੇਂ ਹੁਣ ਸੈਟਰਿੰਗ ਦਾ ਸਮਾਨ ਆਉਂਦਾ ਹੈ ਉਹਨਾਂ ਨੂੰ ਪੈਸੇ ਦੇਣੇ ਹੈ ਉਹ ਹਿਸਾਬ ਕਿਤਾਬ ਜਿਵੇਂ ਲੇਬਰ ਨੂੰ ਅੱਜ ਇੰਨੇ ਪੈਸੇ ਦਿੱਤੇ ਇੰਨਾ ਖਰਚਾ ਹੋਇਆ ਉਹ ਜਾ ਕੇ ਬੇਟੇ ਨੂੰ ਲਿਖਾਉਂਦੇ ਆ ਉਹ ਬੇਟਾ ਕਰ ਦਿੰਦਾ ਹੈ, ਅੱਛਾ ਹਿਸਾਬ ਕਿਤਾਬ ਦਾ ਕੰਮ ਬੇਟਾ ਕਰ ਲੈਂਦਾ ਹੈ ਬਾਕੀ ਜਿਹੜਾ ਕੰਮ ਲੇਬਰ ਨੂੰ ਕੰਮ ਕਰਾਉਣਾ ਕੰਮ ਤੇ ਲਾਉਣਾ ਉਹ ਸਾਰਾ ਕੁਝ ਤੁਸੀਂ? ਹਾਂਜੀ ਉਸ ਲੇਬਰ ਨੂੰ ਲਾਉਣਾ ਕਰਨਾ ਉਹ ਮਤਲਬ ਕੰਮ ਤੇ ਹੁਣ ਮੈਂ ਇਕੱਲੀ ਰਹਿੰਦੀ ਹਾਂ ਤੇ ਹੁਣ ਮੈਂ ਇਕੱਲੀ ਦੇਖਣਾ ਦੇਖ ਸਾਰੀ ਲੇਬਰ ਦਾ ਵੀ ਦੇਖਣਾ ਖੁਦ ਕੰਮ ਵੀ ਕਰਦੀ ਹਾਂ ਤੇ ਐ ਨਹੀਂ ਵੀ ਲੇਬਰ ਦੇ ਨਾਲ ਜਿਵੇਂ ਆਪਦੇ ਮਮਰਾ ਵਾਂਗੂ ਰਹਿੰਦੀ ਹਾਂ ਲੇਬਰ ਦੇ ਨਾਲ ਜੇ ਐ ਨਹੀਂ ਦੇਖਦੇ ਵੀ ਲੇਬਰ ਹੈਗੀ ਅੱਜ ਮੈਂ ਠੇਕੇਦਾਰ ਹਾਂ ਨਾ ਕਦੇ ਮੈਂ ਵੀ ਦਿਹਾੜੀ ਕੀਤੀ ਹੈ ਅੱਜ ਕਹਿੰਦੇ ਲੇਬਰ ਦੇ ਨਾਲ ਹੀ ਆਪਾਂ ਠੇਕੇਦਾਰੇ ਹੈਗੇ ਆ ਲੇਬਰ ਦੇ ਨਾਲ ਹਾਂਜੀ ਆਪਦੇ ਮਜ਼ਦੂਰ ਦੇ ਨਾਲ ਹੀ ਬੰਦਾ ਅੱਗੇ ਵੱਧ ਸਕਦਾ ਅੱਗੇ ਵੱਧਦਾ ਇਹ ਜਦੋਂ ਕੰਮ ਸ਼ੁਰੂ ਕੀਤਾ ਆਮ ਹੀ ਤੌਰ ਤੇ ਹੁੰਦਾ ਹੈ ਕਿ ਭਰੋਸਾ ਲੋਕਾਂ ਨੇ ਭਰੋਸਾ ਕਿਵੇਂ ਕਰਨਾ ਸ਼ੁਰੂ ਕੀਤਾ ਆਮ ਕਹਿੰਦੇ ਇਹ ਪੰਜਾਬੀ 'ਚ ਬੋਲਿਆ ਜਾਵੇ ਬੁੜੀ ਕੀ ਕੰਮ ਕਰ ਲੂਗੀ ਯਾਰ ਇਹਨੂੰ ਕਿਹੜਾ ਆਉਂਦਾ ਹੋਣਾ ਅਜਿਹਾ ਕੁਝ ਵੀ ਸਾਹਮਣਾ ਕਰਨਾ ਪਿਆ ਬਹੁਤ ਕੁਝ ਜੀ ਕਹਿੰਦੇ ਆ ਨਾ ਜਦੋਂ ਪਿੰਡ ਵਿੱਚੋਂ ਨਿਕਲਦੇ ਸੀਗੇ ਪਹਿਲਾਂ ਐਂ ਕਹਿੰਦੇ ਸੀ ਕਿ ਵੀ ਔਰਤ ਕੀ ਕਰੂਗੀ ਇਹ ਕਿਹੜਾ ਮਿਸਤਰੀਆਂ ਨਾਲ ਜਾਂਦੇ ਆ ਅੱਜ ਕੱਲ੍ਹ ਕਹਿੰਦੇ ਨਾ ਬੁੜੀ ਤੇ ਕਹਿੰਦਾ ਹਰ ਗੱਲ ਦੀਆਂ ਉਂਗਲਾਂ ਉੱਠਦੀਆਂ ਹਾਂ ਉਂਗਲਾਂ ਉੱਠਦੀਆਂ ਮੈਂ ਇਹ ਹੀ ਕਹਿੰਦੀ ਹਾਂ ਵੀ ਔਰਤ ਜਾਤ ਨੂੰ ਵੀ ਉਂਗਲਾਂ ਬਹੁਤ ਉੱਠਦੀਆਂ ਲੇਕਿਨ ਉਹਨਾਂ ਦਾ ਸਾਹਮਣਾ ਕਰੋ ਉਹਨਾਂ ਨੂੰ ਉਸ ਲੈਣ ਤੇ ਜਾ ਕੇ ਦਿਖਾਓ ਜਿੱਥੇ ਆਪਣੀ ਇੱਜ਼ਤ ਬਣੇ ਤੇ ਉਹਨਾਂ ਨੂੰ ਉਹ ਕੰਮ ਕਰਕੇ ਦਿਖਾਓ ਜਿੱਥੇ ਆਪਣੀ ਇੱਜ਼ਤ ਬਣੇ ਤੇ ਉਂਗਲਾਂ ਬਹੁਤ ਕਹਿੰਦੇ ਸੀਗੇ ਵੀ ਇਹ ਕੀ ਕਰੂਗੀ ਕੀ ਨਹੀਂ ਕੰਮਾਂ ਤੇ ਵੀ ਕਹਿੰਦੇ ਵੀ ਇਹ ਕਿਹੜਾ ਕੰਮ ਕਰੂਗੀ ਹੁਣ ਦੇਖਦੇ ਆ ਲੰਘਦੇ ਆ ਪਿੰਡ ਵਾਲੇ ਵੀ ਬਹੁਤ ਕਹਿੰਦੇ ਸੀ ਵੀ ਇਹ ਕੀ ਕਰਦੇ ਆ ਕੀ ਨਹੀਂ ਪਿੰਡਾਂ ਵਿੱਚੋਂ ਵੀ ਆਉਂਦੇ ਆ ਕੰਮ ਤੇ ਉਹ ਦੇਖਦੇ ਆ ਕਹਿੰਦਾ ਨਾ ਵੀ ਵਧੀਆ ਬੰਦਿਆਂ ਵਾਂਗੂ ਕੰਮ ਕਰਦੇ ਆ ਵਧੀਆ ਠੇਕੇਦਾਰੀ ਹੈਗੇ ਆ ਅੱਜ ਤੱਕ ਕੋਈ ਗਰੀਬ ਦਾ ਕਿਸੇ ਦਾ ਕਹਿੰਦਾ ਲੇਬਰ ਦਾ ਕਿਸੇ ਦਾ ਕੋਈ ਮਨ ਨਹੀਂ ਦੁਖਾਉਣਾ ਆਪਦੇ ਮਮਰਾਂ ਵਾਂਗੂ ਰੱਖੀਦਾ ਕੰਮ ਦੀ ਸਪੀਡ ਦਾ ਫਿਰ ਕਿੰਨਾ ਕੁ ਫਰਕ ਆ ਜੇ ਅਸੀਂ ਕਹੀਏ ਵੀ ਬੰਦਿਆਂ ਦੇ ਨਾਲੋਂ ਤੁਹਾਡਾ ਹੁਣ ਬੰਦਿਆਂ ਦੇ ਨਾਲ ਕੋਈ ਵੀ ਮੇਰੇ ਨਾਲ ਮੁਕਾਬਲਾ ਕਰਕੇ ਦੇਖੇ ਜੀ ਮੈਂ ਕਹਿੰਦੀ ਹਾਂ ਵੀ ਔਰਤ ਕੀ ਨਹੀਂ ਕਰ ਸਕਦੀ ਕਹਿ ਕਰਾਂ ਨਾ ਬੰਦਾ ਜੋ ਕੰਮ ਅੱਜ ਤੱਕ ਬੰਦਾ ਪਿੱਛੇ ਰਹਿ ਸਕਦਾ ਲੇਕਿਨ ਔਰਤ ਨਹੀਂ ਰਹਿੰਦੀ
ਕਹਿੰਦੇ ਔਰਤਾਂ ਕੀ ਨਹੀਂ ਕਰ ਸਕਦੀ ਮੈਂ ਕਹਿੰਦੀ ਵੀ ਔਰਤਾਂ ਮੈਂ ਕਹਿੰਦੀ ਬਹੁਤ ਕੁਛ ਕਰ ਸਕਦੀ ਹੈ ਹੁਣ ਮਰਦ ਐਂ ਕਹਿ ਦਿੰਦੇ ਵੀ ਕੀ ਕਰੂਗੀ ਔਰਤ ਆਹ ਨਹੀਂ ਮੈਂ ਕਹਿੰਦੀ ਵੀ ਕੀ ਨਹੀਂ ਕਰ ਸਕਦੀ ਤੁਸੀਂ ਮੁਕਾਬਲਾ ਤਾਂ ਕਰਕੇ ਦੇਖੋ ਵੀ ਔਰਤ ਕਿੱਥੇ ਨਹੀਂ ਹੈਗੀ ਹੈ ਅੱਜ ਔਰਤ ਕੀ ਨਹੀਂ ਬਣ ਰਹੀ ਜਿਹੜੀ ਕਈ ਮਹਿਲਾ ਹੈਗੀਆਂ ਜਿਹੀਆਂ ਜਿਹੜੀਆਂ ਘਰੇ ਬੈਠੀਆਂ ਰੋਈ ਜਾਂਦੀਆਂ ਛਿੱਤਰ ਖਾਂਦੀਆਂ ਮੈਂ ਉਹਨਾਂ ਨੂੰ ਕਹਿੰਦੀ ਹਾਂ ਵੀ ਬੰਦੇ ਹੈਗੇ ਆ ਨਸ਼ੇ ਪੱਤੇ ਕਰਦੇ ਆ ਸ਼ਰਾਬ ਪੀਂਦੇ ਆ ਕੁੱਟਦੇ ਆ ਮਾਰਦੇ ਆ ਉਹ ਭੈਣਾਂ ਨੂੰ ਮੈਂ ਹਰ ਆਹੀ ਸੁਨੇਹਾ ਦਿੰਦੀ ਹਾਂ ਵੀ ਤੁਸੀਂ ਬਾਹਰ ਨਿਕਲੋ ਕੋਈ ਜ਼ਰੂਰੀ ਨਹੀਂ ਵੀ ਮੇਰਾ ਵਾਲਾ ਕੰਮ ਕਰੋ ਔਖਾ ਲੇਕਿਨ ਵੀ ਮੰਨਦੇ ਆ ਵੀ ਬਹੁਤ ਮੇਰਾ ਕੰਮ ਵੀ ਔਖਾ ਬਹੁਤ ਹੈ ਕਹਿੰਦੇ 20-20 ਫੁੱਟ ਦੇ ਗਾਡਰ ਖਿੱਚਣੇ ਬਹੁਤ ਕੋਈ ਕਰ ਜੀ ਔਖਾ ਪਲੇਟਾਂ ਵੀ 20-20 ਕਹਿ ਕਰ 20 ਉੱਚੀ ਲਿਜਾਣੀਆਂ ਬਹੁਤ ਔਖਾ ਹੈਗਾ ਗਾਡਰ ਕਹਿੰਦਾ ਛੱਤਾਂ 'ਤੇ ਚੜ੍ਹਾਉਣੇ ਕਰਨੇ ਚੜ੍ਹਨਾ ਪੇੜਾਂ 'ਤੇ ਬਹੁਤ ਔਖਾ ਹੈਗਾ ਲੇਕਿਨ ਇਹ ਨਾ ਤਾਂ ਹੋਰ ਕੰਮ ਵੀ ਬਹੁਤ ਆਪਦੇ 'ਚ ਅੱਜ ਕੱਲ੍ਹ ਬਹੁਤ ਕੰਮ ਚਲਾ ਸਕਦੀ ਹੈ ਕਹਿ ਕਰ ਮੈਂ ਤਾਂ ਅਨਪੜ੍ਹ ਹੋ ਕੇ ਵੀ ਇੰਨਾ ਕੰਮ ਕਰੀ ਜਾਂਦੀ ਹਾਂ ਅੱਜ ਦੇ ਟਾਈਮ ਦੇ ਵਿੱਚ ਤਾਂ ਔਰਤਾਂ ਬਹੁਤ ਪੜ੍ਹੀ ਲਿਖੀ ਹੈਗੀਆਂ ਹੁਣ ਜਦੋਂ ਪਹਿਲੀ ਜੇ ਚਲੋ ਅਸੀਂ ਸਾਰੇ ਨਹੀਂ ਪੁੱਛਦੇ ਪਹਿਲੀ ਜਦੋਂ ਦਿਹਾੜੀ ਗਏ ਸੀ ਉਦੋਂ ਕਮਾਈ ਕਿੰਨੀ ਹੈ ਅਤੇ ਹੁਣ ਜਿਹੜਾ ਇੱਕ ਅੰਦਾਜ਼ੇ ਤੌਰ 'ਤੇ ਕਿੰਨਾ ਫਰਕ ਪੈ ਗਿਆ ਹੁਣ ਤਾਂ ਜੀ ਬਹੁਤ ਫਰਕ ਪੈ ਗਿਆ ਉਸ ਤੋਂ ਮਤਲਬ ਵੀ 80-90 ਰੁਪਏ ਦਿਹਾੜੀ ਹੁੰਦੀ ਸੀਗੀ ਠੀਕ ਹੈ ਮੈਂ ਆਪ ਖੁਦ 70 ਰੁਪਏ ਦਿਹਾੜੀ ਕੀਤੀ ਹੈ ਠੀਕ ਹੈ ਅਤੇ ਅੱਜ ਉਹ ਦਿਹਾੜੀ ਦੇ ਵਿੱਚ ਅਤੇ ਅੱਜ ਲੇਬਰ ਦੀ ਦਿਹਾੜੀ 400-450 ਰੁਪਏ ਹੈ ਅਤੇ ਉਹਨੀ ਮਹਿੰਗਾਈ ਵੱਧ ਗਈ ਹੈਂ ਉਹ ਮਹਿੰਗਾਈ ਦੇ ਤੌਰ 'ਤੇ ਕਹਿੰਦੇ ਗੱਲ ਤਾਂ ਉੱਥੇ ਹੀ ਚੱਲੀ ਜਾਂਦੀ ਹੈ ਲੇਕਿਨ ਬਸ ਵੀ ਉਨੀ ਮਹਿੰਗਾਈ ਦਿਹਾੜੀ ਵੱਧ ਗਈ ਤਾਂ ਮਹਿੰਗਾਈ ਹੈਗੀ ਹੈ ਅਤੇ ਮਿਸਤਰੀਆਂ ਦੀ ਦਿਹਾੜੀ ਵੱਧ ਗਈ ਪਹਿਲਾਂ 400-500 ਰੁਪਏ ਹੁੰਦੀ ਸੀ ਹੁਣ ਮਿਸਤਰੀ ਦੀ ਦਿਹਾੜੀ 700 ਹੋ ਗਈ 800 ਦਿਹਾੜੀ ਵਧੀਆ ਵਧੀਆ ਮਿਸਤਰੀ 700-800 ਰੁਪਏ ਦਿਹਾੜੀ ਹੈਗੀ ਹਾਂਜੀ ਜਦੋਂ ਕੰਮ 'ਤੇ ਨਿਕਲੇ ਫਿਰ ਕ੍ਰਿਸ਼ਨਾ ਮਿਸਤਰੀ ਬਣ ਕੇ ਨਿਕਲੀ ਠੇਕੇਦਾਰ ਬਣ ਕੇ ਨਿਕਲੀ ਉਦੋਂ ਫਿਰ ਪੇਕਿਆਂ 'ਤੇ ਸਹੁਰਿਆਂ ਨੇ ਕਿਹਾ ਨਹੀਂ ਵੀ ਕ੍ਰਿਸ਼ਨਾ ਤੂੰ ਕਿਹੜੇ ਕੰਮਾਂ 'ਚ ਪੈ ਗਈ ਹੈ ਕੰਮ ਤੇਰੇ ਵਾਲਾ ਨਹੀਂ ਕਹਿਣ ਨੂੰ ਤਾਂ ਮੇਰੇ ਪੇਕੇ ਵੀ ਬਥੇਰੇ ਕਹਿੰਦਾ ਤੂੰ ਤਾਂ ਅੱਧੀ ਅੱਧੀ ਰਾਤ ਤੱਕ ਆਉਂਦੀ ਹੈ ਹੁਣ ਡੈਡੀ ਅੱਜ ਤੱਕ ਵੀ ਆ ਜਾਂਦੇ ਕਹਿ ਦਿੰਦੇ ਆ ਤੂੰ ਅੱਧੀ ਰਾਤ ਤੱਕ ਆਉਂਦੀ ਹੈ ਅਤੇ ਲੇਕਿਨ ਮੈਂ ਡੈਡੀ ਨੂੰ ਕਿਹਾ ਵੀ ਮੇਰਾ ਕੰਮ ਹੀ ਇਹ ਜਿਹਾ ਰਹਿ ਗਿਆ ਜੇ ਹੋ ਸਕੇ ਤਾਂ ਤੁਸੀਂ ਮੇਰੀ ਕੋਈ ਮਦਦ ਕਰੋ ਹਰ ਟਾਈਮ ਮੈਂ ਤਾਂ ਆਹੀ ਕਿ ਜਿਹਨੇ ਮੇਰੀ ਉਂਗਲਾਂ ਟਿੱਕੀ ਮੈਂ ਤਾਂ ਆਹੀ ਗੱਲ ਕਹੀ ਹੈ ਵੀ ਮੇਰੀ ਮਦਦ ਕਰ ਦਿਓ ਮੈਂ ਘਰ ਭੇਜਣੀ ਹੈ ਮੇਰੇ ਜਵਾਕ ਜੱਲੇ ਕਰੋ ਕਹਿ ਕਰਾਂ ਮੈਂ ਤਾਂ ਮੇਰੇ ਬੱਚੇ ਵੀ ਪੜ੍ਹਾਏ ਆ ਲਿਖਾਏ ਆ ਗੁੜੀਆ ਦੀ ਸ਼ਾਦੀ ਕਰੀ ਮੈਂ ਇੱਕ ਰੁਪਿਆ ਵੀ ਨਹੀਂ ਲਿੱਤਾ ਕਿਸੇ ਦਾ ਕਿਸੇ ਦਾ ਵੀ ਕਰਜ਼ਾ ਨਹੀਂ ਭੈਣ ਭਰਾਵਾਂ ਨੂੰ ਵੀ ਕਿਹਾ ਉਹਨਾਂ ਵੀ ਨਹੀਂ ਮੈਨੂੰ ਸਾਥ ਦਿੱਤਾ ਮੈਂ ਗੁੜੀਆ ਦੇ ਵੀ ਕਹਿੰਦੇ ਨੇ ਇੱਕ ਰੁਪਿਆ ਵੀ ਕਿਸੇ ਤੋਂ ਨਹੀਂ ਲਿੱਤਾ ਜਿੰਨਾ ਵੀ ਜਿੰਨਾ ਕੁਛ ਕੀਤਾ ਥੋੜ੍ਹਾ ਕਰਿਆ ਵਾਲਾ ਕਰਿਆ ਮੈਂ ਆਪਦੇ ਦਮ 'ਤੇ ਕਰਿਆ ਕੁੜੀ ਦਾ ਵਿਆਹ ਵੀ ਬੱਚੇ ਕਿੰਨੇ ਆ ਅਤੇ ਕਿੰਨਾ ਕਿੰਨਾ ਪੜ੍ਹੇ ਆ ਗੁੜੀਆ ਵੀ ਮਤਲਬ ਪਲੱਸ ਟੂ ਪੜ੍ਹੀ ਹੈ ਬੇਟਾ ਪਲੱਸ ਟੂ ਪੜ੍ਹਿਆ ਉਹ 2 ਸਾਲਾਂ ਦੀ IT ਕਰੀ ਹੈ ਮਤਲਬ IC ਦੀ ਹੁਣ ਉਹ ਫਾਰਮ ਫੁਰਮ ਭਰਾ ਰਿਹਾ ਵੀ ਨੌਕਰੀ ਦਾ ਵੀ ਕਿੱਥੇ ਕੋਈ ਨੌਕਰੀ ਮਿਲ ਜੇ ਠੀਕ ਹੈ ਮਤਲਬ ਬੱਚੇ ਵੀ ਪੜ੍ਹਾਏ ਹੈ ਕੰਮ ਵੀ ਕੀਤਾ ਜਿਵੇਂ ਹੁਣ ਆਮ ਹੀ ਹੁੰਦਾ ਇੱਜ਼ਤ ਦੀ ਰੋਟੀ ਜਿਹੜੀ ਤੁਸੀਂ ਅੱਜ ਖਾ ਰਹੇ ਹੋ ਬਹੁਤ ਵਾਰ ਹੁੰਦਾ ਕਿ ਕਹਿ ਦਿੱਤਾ ਜਾਂਦਾ ਕਿ ਮਜਬੂਰੀਆਂ ਬਣ ਗਈਆਂ ਜੀ ਅਤੇ ਅਸੀਂ ਗਲਤ ਪਾਸੇ ਤੁਰ ਪਏ ਹਾਂ ਪਰ ਤੁਸੀਂ ਉਹ ਮਜਬੂਰੀਆਂ ਦੇ ਵਿੱਚੋਂ ਨਿਕਲ ਕੇ ਅੱਜ ਵੀ ਆਪਣੀ ਇੱਜ਼ਤ ਦੀ ਰੋਟੀ ਖਾ ਰਹੇ ਹੋ ਔਰਤਾਂ ਨੂੰ ਕੀ ਸੁਨੇਹਾ ਦੇਣਾ ਚਾਹੋ ਮੈਂ ਕਹਿੰਦੀ ਹਾਂ ਵੀ ਔਰਤਾਂ ਨੂੰ ਵੀ ਆਪਦੀ ਇੱਜ਼ਤ ਕਿਸੇ ਦੇ ਸਾਹਮਣੇ ਲਲਾਮ ਨਾ ਕਰੋ ਥੋੜ੍ਹਾ ਹੋਵੇ ਬੋਲਾ ਹੋਵੇ ਲੇਕਿਨ ਆਪਦੀ ਇੱਜ਼ਤ ਦੀ ਰੋਟੀ ਖਾਓ ਜੇ ਆਪਾਂ ਇੱਜ਼ਤ ਦੀ ਰੋਟੀ ਕਰਕੇ ਖਾਵਾਂਗੇ ਤਾਂ ਆਪਾਂ ਨੂੰ ਹਰ ਕੀ ਸਲਾਮ ਕਰੂਗਾ ਜੇ ਆਪਾਂ ਗਲਤ ਰਸਤਾ ਫੜਾਂਗੇ ਤਾਂ ਆਪਣੇ ਤੋਂ ਹਰ ਕੀ ਮੂੰਹ ਫੋੜੂਗਾ ਜੇ ਆਪਾਂ ਇੱਜ਼ਤ ਨਾਲ ਕੰਮ ਕਰਾਂਗੇ ਤਾਂ ਕੋਈ ਕਹਿ ਕਰੇ ਜਿਉਂ ਆਪਦਾ ਕਹਿ ਕਰੇ ਭੈਣ ਭਰਾ ਨਾ ਸਾਥ ਦਊਗਾ ਅਤੇ ਕੋਈ ਹੋਰ ਤਾਂ ਆਪਣੇ ਨਾਲ ਆ ਕੇ ਖੜੂਗਾ ਵੀ ਇਹ ਇੱਜ਼ਤ ਦੇ ਨਾਲ ਚੱਲ ਰਹੀ ਕੋਈ ਤਾਂ ਬੰਦਾ ਮਿਲੂਗਾ ਆਪਾਂ ਨੂੰ ਵੀ ਇੱਜ਼ਤ ਵਾਲਾ ਜੇ ਇੱਜ਼ਤ ਕਰਾਂ ਤਾਂ ਕੋਈ ਇੱਜ਼ਤ ਵਾਲਾ ਬੰਦਾ ਵੀ ਮਿਲੂਗਾ ਜੇ ਮੈਂ ਤਾਂ ਆਹੀ ਕਹਿੰਦੀ ਹਾਂ ਵੀ ਕਿਸੇ ਦੀ ਗੁਲਾਮੀ ਨਾ ਕਰੋ ਅਤੇ ਨਾ ਆਪਦੀ ਕਹਿ ਕਰੇ ਜਿਉਂ ਕਿਸੇ ਨੂੰ ਇੱਜ਼ਤ ਦਿਓ ਆਪਦੀ ਇੱਜ਼ਤ ਦੀ ਰੋਟੀ ਖਾਓ ਨਾ ਕਿਸੇ ਦੀ ਕੁੱਟਮਾਰ ਖਾਓ ਨਾ ਬੰਦੇ ਦੀ ਖਾਓ ਨਾ ਕੋਈ ਰਿਸ਼ਤੇਦਾਰੀ ਦੀ ਖਾਓ ਆਪਦੀ ਇੱਜ਼ਤ ਦੀ ਰੋਟੀ ਖਾਓ ਮਿਹਨਤ ਕਰਕੇ ਇੱਜ਼ਤ ਦੀ ਖਾਓ ਘਰ ਤੁਹਾਡਾ ਘਰ ਵਾਲਾ ਕੀ ਕੰਮ ਕਰਦਾ ਸੀ ਘਰ ਵਾਲਾ ਜੀ ਇਹੀ ਮਤਲਬ ਦਿਹਾੜੀ ਦਾ ਪਾਈ ਕਰਦਾ ਸੀਗਾ ਅਤੇ ਲੇਕਿਨ ਉਦੋਂ ਬੱਚੇ ਛੋਟੇ ਸੀਗੇ ਉਦੋਂ ਮਤਲਬ ਨਸ਼ੇ ਪੱਤੇ ਜਾਂ ਕੁਛ ਕਰਦਾ ਸੀਗਾ ਲੇਕਿਨ ਮੈਂ ਕਿਹਾ ਵੀ ਜਦੋਂ ਕੁੱਟਮਾਰ ਜਦੋਂ ਖੁਦ ਨੇ ਕੰਮ ਕਰਨਾ ਜੇ ਕੁੱਟਮਾਰ ਜ਼ਰੂਰੀ ਖਾਣੀ ਹੈ ਉਦੋਂ ਬਾਅਦ ਮੈਂ ਆਪਦਾ ਅਲੱਗ ਰਹਿ ਕੇ ਆਪਦਾ ਘਰ ਬਾਰ ਬਣਾਇਆ ਪਹਿਲਾਂ ਮੈਂ ਥਾਂ ਵੀ ਲਿਆ ਘਰ ਬਾਰ ਵੀ ਬਣਾਇਆ ਨਾਲ ਮੈਂ ਬੱਚਿਆਂ ਨੂੰ ਵੀ ਪੜ੍ਹਾਇਆ ਕਰਿਆ ਕਿਸੇ ਕੰਮ ਦੇ ਵਿੱਚ ਹੈ ਕਿ ਨਾ ਤਾਂ ਮੇਰੇ ਜਿਹੜਾ ਝਾੜੂ ਪੋਚਾ ਕਰਿਆ ਉਹਨਾਂ ਵਿੱਚ ਕੁਛ ਨਹੀਂ ਬਣਿਆ ਨਾ ਮੈਂ ਦਿਹਾੜੀਆਂ ਕਰੀ ਉਹਨਾਂ ਵਿੱਚ ਕੁਛ ਬਣਿਆ ਜਿਹੜੇ ਮੈਂ ਆਹ ਕੰਮ ਠੇਕੇਦਾਰੀ ਵਿੱਚ ਪਾਈ ਹਾਂ ਉਹਦੇ ਵਿੱਚ ਕਹਿ ਕੇ ਰਾਜੋ ਜਿਵੇਂ ਸਰਪੰਚ ਹੁੰਦੇ ਆ ਮੰਬਰ ਹੁੰਦੇ ਆ ਗੌਰਮੈਂਟ ਹੁੰਦੀ ਹੈ ਵੀ ਤੁਹਾਨੂੰ ਮਕਾਨ ਪਵਾ ਦਾਂਗੇ ਆਹ ਬਣਾ ਦਾਂਗੇ ਮੇਰੇ ਘਰੇ ਕਿਸੇ ਸਰਕਾਰ ਦੀ ਕੋਈ ਸਰਪੰਚ ਦੀ ਇੱਕ ਇੱਟ ਵੀ ਨਹੀਂ ਲੱਗੀ ਹੈ ਮੈਂ ਜੋ ਵੀ ਕੰਮ ਕਰਿਆ ਆਪਦੇ ਦਮ 'ਤੇ ਕਰਿਆ ਆਪਦੀ ਮਿਹਨਤ ਨਾਲ ਕਰਿਆ ਅੱਜ ਘਰ ਪੂਰਾ ਵਧੀਆ ਬਣਿਆ ਹੋਇਆ ਹਾਂ ਮੇਰਾ ਘਰ ਅੱਜ ਪਿੰਡ ਵਿੱਚ ਪਿੰਡ ਮੁਲਤਾਨੀਆ ਵਿੱਚ ਹੈਗਾ ਵਧੀਆ ਘਰ ਵੀ ਬਾਰ ਬਾਰ ਵਧੀਆ ਬਣਿਆ ਵਧੀਆ ਬਣਿਆ ਹਾਂਜੀ ਅਤੇ ਕਿਵੇਂ ਜਦੋਂ ਹੁਣ ਤੁਸੀਂ ਲੇਬਰ ਤੋਂ ਕੰਮ ਕਰਵਾਉਣੇ ਆ ਲੇਬਰ ਤੋਂ ਕੰਮ ਕਰਵਾਉਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਤੁਹਾਨੂੰ ਕਿਉਂਕਿ ਪਹਿਲਾਂ ਬੰਦਿਆਂ ਦਾ ਤਾਂ ਕੰਮ ਵੱਖਰਾ ਹੁੰਦਾ ਤੁਹਾਨੂੰ ਪਰੇਸ਼ਾਨ ਤਾਂ ਨਹੀਂ ਕਰਦੀ ਲੇਬਰ ਜਾਂ ਵਧੀਆ ਤੁਹਾਡੇ ਨਾਲ ਇੱਕ ਭੈਣ ਦੀ ਤਰ੍ਹਾਂ ਇੱਕ ਮਾਂ ਦੀ ਤਰ੍ਹਾਂ ਕੰਮ ਕਰਦੀ ਹੈ ਸਾਰੇ ਬੱਚੇ ਹੈਗੇ ਜਿਵੇਂ ਮੈਂ ਉਹਨੂੰ ਆਪਦੇ ਜਿਵੇਂ ਮੇਰੇ ਘਰ ਦੇ ਬੱਚੇ ਹੈਗੇ ਆਪਦੇ ਮੈਂ ਉਹ ਬੱਚਿਆਂ ਵਾਂਗੂ ਉਹਨਾਂ ਨੂੰ ਪਿਆਰ ਦਿੰਦੀ ਹਾਂ ਵੀ ਮੇਰੇ ਬੱਚੇ ਹੈ ਸਭ ਤੋਂ ਛੋਟੇ
मैं कोई भी बड़ा हो छोटा हो मैं उन्होंने कहनी मैं आंटी को क्यों एंटी करा कराने मतलब एंटी घुमाने तो आप इज्जत मिलती है है जे जरूरी नहीं है किसी की भाभी बनना किसी की कह करा जू भी तू मैं आई को जो को ना मैं सिर्फ आंटी कहनी भी मैं आंटी को चाहे बुढ़ा हो चाहे जवान हो मैं आंटी को मैं कोई तकलीफ नहीं कहने की आम तौर पर बहुत घुआ के नहीं खुश होंगे आंटी पर तुम कहना मैं आंटी को हाँ मैं कहनी भी आंटी को मैं कहना 50 साल का बंदा भी है मैं उन्होंने भी कहनी भी मैं आंटी को मैं कोई गुस्सा नहीं कोई गिला नहीं कह करा आप कह करा जी कहो तो जी कहो अज खुश हो जिंदगी तो भी जो करंटी फड़ी सी वो करंटी ने अज तो ठेकेदार मिस्त्री तो ठेकेदार बना दता है अज किसी ना ठेकेदार खुश आ जिंदगी तो पूरी जी मैं कहनी हाँ भी दुनिया के पिछे कहना किसी कह करा जी मर्द के पिछे कह करा जो मर्द कोई कामयाबी करता है भी बंदे के पिछे कहना औरत का हाथ है अज मेरे पिछे भी एक मेरी माँ शेरां वाली दी मेरे नाल कामयाबी है क्यों मैं उनकी दिन जान ला के सुबह उनकी जदों भी मैं घरों तुरदी हाँ उनका नाँ लेके तुरदी हाँ बस मैं तो कहनी भी मेरी माँ का अज मेरे सिर ते हत्थ है कोई भैन नहीं कोई भरा नहीं कोई रिश्तेदार नहीं कोई किसी का परमात्मा नहीं तुहाडे ने तुहाडी माता शेरां वाली ने परमात्मा ने बांह फड़ी है हाँ मेरे रब ने बांह फड़ी है मेरी माँ ने शेरां वाली ने बांह फड़ी है जेड़ा कह कर मैं अनपढ़ होकर भी अज मैं तुसी देखी जाने भी मैं इन्ना कम कर रही हाँ मैं आप ही रस्ता दिखाती है क्यों मैं मेरी सच्चाई से चलती हाँ जे मैं बेईमानी करा ठगी करा जे गलत रस्ते जावा तो देई देते कोई करा जो रब भी साथ नहीं देगा रब भी उन्हें साथ दे दिल दे सच्चे ते सही रस्ते मैं आदि सच्चाई से चलती हाँ तो सच्चाई से जिथे मर्जी मैं पुछ के देख ले मैं जिथे मर्जी मैं कोई चार बंद खड़ा दे भी ये औरत गलत है चाहे मेरे 200 बंद खड़ के मेरे जुत्ती मार ले लेकिन मैं मेरी सच्चाई से हाँ काम लगातार मिलते ही रहता कि नहीं हो रुकावट पी भी वेला रहना पैगा नहीं जी मैं कहनी भी मेरी माता रानी की इन्नी कृपा भी मैंने थोड़ा बहुत काम है ना कई बार मंदा हो जाता मेरा काम चलता ही रहा हाँ जी ठीक तो ठीक है भैन जी बहुत बहुत धन्यवाद थोड़ा तुम समा दिता तुम थोड़ी काम कर रहे हो असी देखिया कि तुम सारा जो चनाई का काम हूँ भी खुद हथी कर रहे हाँ जी हाँ जी वीर जी धन्यवाद जी थोड़ा तुम भी साढ़े वास्ते टाइम कढ़िया भी दो होर भी भैनों कह कर जो भी उन्होंने भी मिलन मिलेगा सुन मिलेगा तो कोई चार निकल के होर भी कोई काम करनगियाँ कोई इज्जत की रोटी खाने तो स्नेहा यही दिता है कृष्णा देवी ठेकेदार कृष्णा देवी जी असी कह लिए कि उसने स्नेहा यही दिता है कि जिहड़ियां औरतां घर बैठिया कमजोरी दे विच कि ये काम असी नहीं कर सकदियां आ काम असी करांगियां ये मर्द जिहड़ियां मर्दां दा काम है तो उन्हें कहा कि बिल्कुल समाज दियां सोनियां भी पैणगियां इनकलाबी तौर पर बाहर निकलो समाज नूं बदलो खुद भुखे ना मरो छित्तर ना खाओ घरे बैठ के सुनो ना जे तुसीं जरूरी नहीं कि पक्की सारी का ही काम करना जोर वाला काम ही करना तुसी कोई भी काम सीखो तो कोई भी काम करो ता कि तुहानू जलालत ना सहनी पवे तो तुहानू जिहड़ा मर्द प्रधान समाज है उहदे विच तुसी आपदा सिर उच्चा करके तुर सको यही भैन ने स्नेहा दिता है बहुत वधिया लग्या गलबात करके बड़ी जे असी कहीए कोई गल दे विच उन्होंने कदे कोई ढिल्ली गल नहीं की उन्हें कहा कि 6 महीनों के करंटी फड़ ली तो अज मिस्त्री तो पहला लेबर लेबर तो मिस्त्री तो ठेकेदार कृष्णा देवी बन गई है तो अज 3 जगह पर काम चल रहा बहुत वड्डी गल है वो लोगों की भी जेडे भरोसा कर रहे हैं तो वो भैन की भी जी इन्ने वे सिस्टम के योजे समाज के एक मिसाल बन के उभर रही है कैमरा परसन इमताज ढला मनिंदर जी सिद्धू लोक वाई टीवी।